ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਟਰਬਨ ਸਕੂਲ ਸਵਾਗਤ ਕਰਦਾ ਜੀ ਆਪ ਸਾਰਿਆਂ ਦਾ ਇਸ ਵੀਡੀਓ ਦੇ ਵਿੱਚ। ਅੱਜ ਦਾ ਟੌਪਿਕ ਹੈ ਜੀ ਮੋਰਨੀ ਦਸਤਾਰ। ਲੜ ਦੇ ਬੰਦ ਵਾਲਾ ਪਾਸਾ ਹਮੇਸ਼ਾ ਉੱਪਰ ਨੂੰ ਰਹੇਗਾ ਤੇ ਖੁੱਲੇ ਵਾਲਾ ਪਾਸਾ ਹਮੇਸ਼ਾ ਥੱਲੜੇ ਪਾਸੇ ਨੂੰ ਰਹੇਗਾ। ਖੱਬੇ ਪਾਸਿਓਂ ਲੜ ਨੂੰ ਲਿਆ ਕੇ ਮੂੰਹ ਵਿੱਚ ਇਸ ਤਰ੍ਹਾਂ ਪਾ ਕੇ ਤੇ ਸਿਰ ਦੇ ਸੈਂਟਰ ਤੋਂ ਲਿਆ ਕੇ ਇਸ ਤਰ੍ਹਾਂ ਪਲੇਸ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਖੁੱਲੇ ਵਾਲਾ ਪਾਸਾ ਥੱਲੇ ਪਾਸੇ ਹੈ ਤੇ ਬੰਦ ਵਾਲਾ ਪਾਸਾ ਉੱਪਰਲੇ ਪਾਸੇ ਹੈ। ਅੰਗੂਠੇ ਦੀ ਮਦਦ ਨਾਲ ਲੜ ਨੂੰ ਇਸ ਤਰ੍ਹਾਂ ਫੋਲਡ ਕਰਕੇ ਪਲੇਸ ਕਰਨਾ ਹੈ। ਫੋਲਡ ਕਰਕੇ ਲੜ ਨੂੰ ਅੱਧੀ ਅੱਖ ਅੱਧੀ ਗੱਲ ਢੱਕਦੇ ਹੋਏ ਖਿੱਚ ਕੇ ਪਲੇਸ ਕਰਨਾ ਹੈ। ਖਿੱਚ ਕੇ ਲੜ ਲਗਾਉਣ ਨਾਲ ਲੜ ਤੁਹਾਡਾ ਟਾਈਟ ਰਹੇਗਾ ਤੇ ਦੂਸਰੇ ਇਸ ਲੜ ਲਗਾਉਣ ਦੇ ਨਾਲ ਤੁਹਾਡਾ ਪਹਿਲਾ ਲੜ ਨਹੀਂ ਖਿਸਕੇਗਾ। ਜਿਹੜਾ ਪਹਿਲਾ ਲੜ ਹੈ ਇਹ ਤੁਹਾਡੇ ਪੱਗ ਦਾ ਬੇਸ ਹੈ। ਜੇ ਇਹ ਟਾਈਟ ਰਹੇਗਾ ਆਪਣੀ ਪੋਜੀਸ਼ਨ ਤੇ ਰਹੇਗਾ ਤੇ ਪੱਗ ਦੀ ਸ਼ੇਪ ਬਹੁਤ ਵਧੀਆ ਆਏਗੀ। ਪਿੱਛੋਂ ਲਿਆ ਕੇ ਲੜ ਇਸ ਤਰ੍ਹਾਂ ਪਿੰਚ ਕਰਕੇ ਲਗਾਉਣਾ। ਘੁੰਮ ਕੇ ਜਦੋਂ ਲੜ ਸੱਜੇ ਪਾਸੇ ਵੱਲ ਆਏਗਾ ਤਾਂ ਇਸ ਤਰ੍ਹਾਂ ਥੋੜਾ ਜਿਹਾ ਖੋਲ ਕੇ ਪਹਿਲੇ ਲੜ ਨਾਲੋਂ ਥੋੜਾ ਜਿਹਾ ਨੀਵਾਂ ਲਗਾਉਣਾ ਹੈ। ਤੇ ਲੜਾ ਪੱਲਾ ਥੋੜਾ ਜਿਹਾ ਖੋਲ ਕੇ ਉੱਪਰੋਂ ਲੜ ਇਸ ਤਰ੍ਹਾਂ ਸਾਫ਼ ਕਰਨਾ ਹੈ। ਲੜ ਸਾਫ਼ ਕਰਕੇ ਅੰਗੂਠੇ ਦੀ ਮਦਦ ਨਾਲ ਇਸ ਤਰ੍ਹਾਂ ਫੋਲਡ ਕਰਨਾ ਹੈ। ਫਿਰ ਦੁਬਾਰਾ ਲੜ ਨੂੰ ਥੋੜਾ ਜਿਹਾ ਪੱਲਾ ਖਿੱਚ ਕੇ ਅੰਦਰ ਵੱਲ ਫੋਲਡ ਕਰਕੇ ਲਗਾਉਣਾ ਹੈ। ਇਸ ਦੇ ਨਾਲ ਲੜ ਤੁਹਾਡਾ ਹੋਰ ਸਾਫ਼ ਹੋ ਜਾਏਗਾ। ਅੰਗੂਠੇ ਦੀ ਮਦਦ ਨਾਲ ਲੜ ਨੂੰ ਫੋਲਡ ਕਰਕੇ ਸੱਜੇ ਪਾਸੇ ਅੱਖ ਦੇ ਬਿਲਕੁਲ ਉੱਪਰ ਲਗਾਉਣਾ ਹੈ। ਫਿਰ ਉਸੇ ਤਰ੍ਹਾਂ ਇਸ ਲੜ ਨੂੰ ਅੰਦਰ ਬਾਹਰ ਪਿੰਚ ਕਰਕੇ ਦੂਸਰੇ ਲੜ ਦੇ ਬਿਲਕੁਲ ਬਰਾਬਰ ਲਗਾਉਣਾ ਹੈ। ਸੱਜੇ ਪਾਸੇ ਵੱਲ ਇਸ ਤਰ੍ਹਾਂ ਪੱਲਾ ਥੋੜਾ ਖੋਲ ਲੈਣਾ ਹੈ ਤੇ ਲੜ ਲਿਆ ਕੇ ਦੂਸਰੇ ਲੜ ਦੇ ਬਿਲਕੁਲ ਬਰਾਬਰ ਲਗਾ ਦੇਣਾ ਹੈ ਤੇ ਹੱਥ ਦੀ ਵਰਤੋਂ ਨਾਲ ਦੇ ਨਾਲ ਸਾਫ਼ ਵੀ ਕਰ ਦੇਣਾ ਹੈ। ਸੱਜੇ ਪਾਸੇ ਥੱਲੜੋਂ ਲੜ ਥੋੜਾ ਖੋਲ ਲੈਣਾ ਹੈ ਤਾਂ ਜੋ ਤੁਹਾਡਾ ਕੰਨ ਪੂਰਾ ਢੱਕਿਆ ਜਾ ਸਕੇ। ਫਿਰ ਉਸੇ ਟੈਕਨੀਕ ਦੇ ਨਾਲ ਅੰਗੂਠੇ ਦੀ ਮਦਦ ਨਾਲ ਲੜ ਨੂੰ ਅੰਦਰ ਬਾਹਰ ਫੋਲਡ ਕਰ ਲੈਣਾ ਹੈ। ਇੱਕ ਵਾਰੀ ਫੋਲਡ ਕਰਨ ਤੋਂ ਬਾਅਦ ਦੂਜੀ ਵਾਰ ਇਸ ਤਰ੍ਹਾਂ ਲੜ ਨੂੰ ਦੁਬਾਰਾ ਖਿੱਚ ਕੇ ਪੱਲੇ ਨੂੰ ਦੁਬਾਰਾ ਖਿੱਚ ਕੇ ਜੋ ਐਕਸਟਰਾ ਕੱਪੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਸ ਨੂੰ ਖਿੱਚ ਕੇ ਦੁਬਾਰਾ ਇੱਕ ਵਾਰੀ ਫਿਰ ਅੰਗੂਠੇ ਦੀ ਮਦਦ ਨਾਲ ਉੱਤੇੋਂ ਤੇ ਥੱਲਿਓਂ ਪਿੰਚ ਕਰ ਲੈਣਾ ਹੈ। ਤੀਸਰਾ ਲੜ ਇਸ ਤਰ੍ਹਾਂ ਲਗਾ ਕੇ ਖਿਲਾਰ ਲੈਣਾ ਹੈ ਕਿਉਂਕਿ ਇਸੇ ਲੜ ਤੋਂ ਤੁਹਾਡੀ ਮੋਰਨੀ ਦਸਤਾਰ ਦੀ ਸ਼ੇਪ ਆਉਣੀ ਸ਼ੁਰੂ ਹੋਏਗੀ।
ਖੱਬੇ ਪਾਸੇ ਲੜ ਨੂੰ ਉਸ ਹਾਈਟ ਤੱਕ ਲਾਉਣਾ ਹੈ ਜਿਸ ਹਾਈਟ ਤੇ ਸੱਜੇ ਪਾਸੇ ਵਾਲਾ ਲੜ ਹੈ। ਬਾਜ ਦੀ ਵਰਤੋਂ ਦੇ ਨਾਲ ਲੜਾਂ ਵਿੱਚ ਪਏ ਵੱਟ ਨਾਲ ਦੇ ਨਾਲ ਸਾਫ਼ ਕਰ ਲੈਣੇ ਹੈ। ਪਿੱਛੇ ਲਿਆ ਕੇ ਲੜ ਨੂੰ ਪਿੰਚ ਕਰਨਾ ਬਹੁਤ ਜ਼ਰੂਰੀ ਹੈ। ਪਿੰਚ ਦੇ ਨਾਲ ਹੀ ਤੁਹਾਡੀ ਪੱਗ ਦੀ ਪਿੱਛੋਂ ਸ਼ੇਪ ਵਧੀਆ ਆਏਗੀ ਤੇ ਜਿਨ੍ਹਾਂ ਵੀਰਾਂ ਦੀ ਪੱਗ ਪਿੱਛੇ ਤਾਂ ਚੱਕੀ ਜਾਂਦੀ ਹੈ ਉਹ ਪ੍ਰੋਬਲਮ ਵੀ ਸੋਲਵ ਹੋ ਜਾਏਗੀ। ਖੱਬੇ ਪਾਸੇ ਵੱਲ ਲੜ ਤੀਸਰੇ ਲੜ ਦੀ ਉਚਾਈ ਦੇ ਬਿਲਕੁਲ ਬਰਾਬਰ ਲਗਾਉਣਾ ਹੈ।
ਲਾਸਟ ਲੜ ਲਗਾਉਣ ਤੋਂ ਪਹਿਲਾਂ ਅਸੀਂ ਪੱਗ ਦੇ ਪੱਟ ਸਾਫ਼ ਕਰ ਲਾਂਗੇ। ਲਾਸਟ ਲੜ ਨੂੰ ਲਗਾਉਣ ਵਾਸਤੇ ਲੜ ਨੂੰ ਪੂਰਾ ਖਿਲਾਰ ਲੈਣਾ ਹੈ ਤੇ ਲੜ ਨੂੰ ਪੂਰਾ ਖਿਲਾਰ ਕੇ ਉੱਪਰੋਂ ਅੰਦਰ ਤੇ ਥੱਲਿਓਂ ਅੱਧਾ ਬਾਰ ਫੋਲਡ ਕਰਕੇ ਲਗਾਉਣਾ ਹੈ। ਪੱਗ ਦੀ ਪਿੰਨ ਤੁਸੀਂ ਪੱਗ ਦੇ ਬਿਲਕੁਲ ਸੈਂਟਰ ਤੇ ਲਗਾਣੀ ਹੈ। ਤੇ ਸੈਂਟਰ ਤੇ ਲਿਆ ਕੇ ਲੜ ਪਲੇਸ ਕਰਕੇ ਇਸ ਤਰ੍ਹਾਂ ਅੰਗੂਠੇ ਦੀ ਮਦਦ ਨਾਲ ਅੰਦਰ ਫੋਲਡ ਕਰ ਦੇਣਾ ਹੈ। ਅੰਗੂਠੇ ਦੀ ਮਦਦ ਨਾਲ ਲਾਸਟ ਲੜ ਯਾਨੀ ਕਿ ਜਿਹਨੂੰ ਆਪਾਂ ਕਲਗੀ ਵਾਲਾ ਲੜ ਕਹਿ ਦਿੰਦੇ ਹਾਂ ਉਸ ਨੂੰ ਇੱਦਾਂ ਖਿਲਾਰ ਕੇ ਲਗਾਉਣਾ ਹੈ।